जिन्ना मजा सानू चंगी फिल्मां देख के आउंदा उन्ना ही उस तो किते ज्यादा तुहानू जिहड़ा चंगा लगूगा अज दी इह वीडियो दा सफर। ते अज जिथे मैं थानू लैके जा रही हाँ वह बहुत ही इतिहासक जगह गी। ते जिन्ना ही असीं मैनू लगदा वी आपदे हिस्टरी दे नाल जुड़े रहने आ तां सानू सुनण दे विच वी क्योंकि वह मिथ नहीं हैगा इतिहास आ जिहड़ी कि बिल्कुल सच्चाई है इहदे च कुछ भी काल्पनिकता नहीं हैगी। ते अज थानू मैं एक अजिही ही जगह लैके जा रही हाँ। उम्मीद है तुसीं सारे लाइक भी करोगे ते सपोर्ट करोगे। टालियाना साहिब ये जिहड़ा गुरद्वारा हैगा साडे सिख इतिहास दे विच बहुत ही महत्वपूर्ण अहम स्थान रखदा। इहदा इतिहास भी असीं तुहानूं दस्सांगे वी की है। इत्थे जिहड़े अपने दसवें गुरु श्री गुरु गोबिंद सिंह जी वह आए सीगे ते वह जिहड़ी टाली आ अपने सिख इतिहास दे विच बहुत मतलब महत्वपूर्ण ते श्रद्धा भावना वाली जगह रखदी आ। ते अज तुहानूं दर्शन करावांगे आपां उस टाली दे ते इस पवित्र अस्थान दे। ते तुसीं इस तरह ही साडे नाल बने रहो। सब तो पहला ये रास्ता दर्शनी ड्योढ़ी वल नूं जांदा। इत्थों सीधा जाके आपां सामने गुरु ग्रंथ साहिब महाराज की हजूरी विच मत्था टेक सकते हैं, दर्शन करते हैं सब तो पहला। तो जदों ही आपां इत्थे पहुँचते हैं तो खब्बे हथ एक तस्वीर जो लगी हुई है जिहदे नाल इस गुरद्वारा साहिब का इतिहास जुड़िया होया। इस दे बारे भी तुहानूं विस्तार दे विच वीडियो के दौरान दसांगे। सो वीडियो नाल आखिर तक बने रहो। ਤੇ ਹੁਣ ਇਹ ਜਿਹੜਾ ਹੈਗਾ ਤੁਹਾਨੂੰ ਗੁਰਦੁਆਰਾ ਸਾਹਿਬ ਦਾ ਬਾਹਰੀ ਦ੍ਰਿਸ਼ ਜਿਹੜਾ ਦਿਖਾਉਣ ਲੱਗੇ ਆ ਜਿਹੜਾ ਚਾਰੇ ਪਾਸਿਓਂ ਇਸ ਗੁਰਦੁਆਰਾ ਸਾਹਿਬ ਦੀ ਇਮਾਰਤ ਕੁਛ ਇਸ ਤਰ੍ਹਾਂ ਦੀ ਆ। ਤੇ ਇਹਦੇ ਸੱਜੇ ਪਾਸੇ ਹੀ ਇੱਕ ਬਹੁਤ ਸੋਹਣੀ ਜਿਹੜੀ ਸ਼ਾਂਤਮਈ ਪਾਰਕ ਬਣੀ ਹੋਈ ਆ ਤਾਂ ਕਿ ਜਿਹੜੇ ਜੋ ਵੀ ਸ਼ਰਧਾਲੂ ਇੱਥੇ ਆਉਂਦੇ ਨੇ ਉਹ ਆਰਾਮ ਦੇ ਨਾਲ ਬੈਠ ਸਕਣ, ਜੋ ਕੋਈ ਦੂਰੋਂ ਸੰਗਤ ਆਉਂਦੀਆਂ ਨੇਗੀਆਂ। इधर पिछे भी एक जिहड़ा गुरु घर जिहड़ा विराजमान आ। तो यह हैगा गुरद्वारा टालियाना साहब का सरोवर जिथे कि हुण असीं दुपहर दे वेले आए तां करके कोई संगत हजे नहीं हैगी। तो यह सरोवर हैगा ये पिछले पासे आ जांदा गा। तो इत्थों जिहड़ा तुसीं पूरा गुरु घर देख सकते हो है ना, इहदी इमारत जिहड़ी गुरु साहब इत्थां दी। ਇਹ ਗੁਰਦੁਆਰਾ ਸਾਹਿਬ ਦਾ ਇਤਿਹਾਸ ਆ ਜਿਵੇਂ ਕਿ ਵੀਡੀਓ ਦੇ ਸਟਾਰਟਿੰਗ ਦੇ ਵਿੱਚ ਮੈਂ ਤੁਹਾਨੂੰ ਦੱਸਿਆ ਸੀ ਕਿ ਇੱਥੇ ਜਦੋਂ ਗੁਰੂ ਗੋਬਿੰਦ ਸਿੰਘ ਜੀ 1705 ਦੇ ਵਿੱਚ ਇਸ ਸਥਾਨ 'ਤੇ ਆਏ ਸੀਗੇ ਅਤੇ ਉਦੋਂ ਇੱਥੋਂ ਦਾ ਜਿਹੜਾ ਨਵਾਬ ਸੀ ਉਹ ਰਾਏ ਕੱਲੇ ਦਾ ਜਿਹੜਾ ਸੀ ਉਹਨਾਂ ਦਾ ਚਰਵਾਹਾ ਸੀ ਇੱਕ ਪਾਲੀ ਨੂਰਾ ਜਿਹੜਾ ਕਿ ਮੱਝਾਂ ਚਾਰਦਾ ਸੀ। ਅਤੇ ਗੁਰੂ ਜੀ ਨੇ ਉਹਨਾਂ ਨੂੰ ਸਮੁੰਦਰ ਯਾਨੀ ਕਿ ਦੁੱਧ ਨੂੰ, ਕਿਉਂਕਿ ਜਦੋਂ ਆਪਾਂ ਪੜ੍ਹਦੇ ਹਾਂ ਜੇ ਸਿੱਖ ਇਤਿਹਾਸ ਤਾਂ ਸਮੁੰਦਰ ਜਿਹੜਾ ਹੈਗਾ ਦੁੱਧ ਦੇ ਲਈ ਵਰਤਿਆ ਜਾਂਦਾ ਸੀ ਸ਼ਬਦ, ਇਹ ਹੁਕਮ ਦਿੱਤਾ ਕਿ ਵੀ ਜਿਹੜੀ ਉਹਨਾਂ ਨੇ ਨੂਰੇ ਨੂੰ ਹੈ ਨਾ। ਅਤੇ ਨੂਰੇ ਨੇ ਜਵਾਬ ਦਿੱਤਾ ਕਿ ਮੈਂ ਤਾਂ ਗੁਰੂ ਜੀ ਹੁਣੇ ਮੱਝਾਂ ਚੁੱਕ ਕੇ ਆਇਆਂਗਾ। ਤਾਂ ਗੁਰੂ ਜੀ ਨੇ ਇੱਕ ਔਸਰ ਝੋਟੀ ਵੱਲ ਇਸ਼ਾਰਾ ਕਰਕੇ ਕਿਹਾ ਕਿ ਇਸ ਝੋਟੀ ਥੱਲੇ ਹੀ ਦੁੱਧ ਚੋ ਕੇ ਦੇ। ਤਾਂ ਗਨੂਰੇ ਨੇ ਕਿਹਾ ਕਿ ਮਹਾਰਾਜ ਮੇਰੇ ਕੋਲ ਤਾਂ ਬਰਤਨੀ ਨਹੀਂ। ਅਤੇ ਗੁਰੂ ਜੀ ਨੇ ਉਸਨੂੰ ਗੰਗਾ ਸਾਗਰ ਦਿੱਤਾ, ਜਿਵੇਂ ਕਿ ਇੱਥੇ ਲਿਖਿਆ ਵੀ ਹੋਇਆ ਅਤੇ ਇਹ ਸਿੱਖ ਇਤਿਹਾਸ ਵਿੱਚ ਵੀ ਤੁਸੀਂ ਪੜ੍ਹ ਸਕਦੇ ਹੋ ਕਿ ਉਸ ਜਿਹੜਾ ਗੰਗਾ ਸਾਗਰ ਸੀ ਉਹਦੇ ਵਿੱਚ 288 ਛੇਕ ਸੀਗੇ। ਅਤੇ ਨੂਰੇ ਨੇ ਝੋਟੀ ਨੂੰ ਕਰੌਂਦੇ ਦੇ ਬੂਟੇ ਨਾਲ ਬੰਨਿਆ ਅਤੇ ਨੂਰੇ ਦੀ ਹੈਰਾਨੀ ਦੀ ਹੱਦ ਨਾ ਰਹੀ ਕਿ ਜਦੋਂ ਔਸਰ ਝੋਟੀ ਨੇ ਦੁੱਧ ਦਿੱਤਾ ਅਤੇ 288 ਛੇਕਾਂ ਵਾਲੀ ਜਿਹੜੀ ਗੰਗਾ ਸਾਗਰ ਸੀਗਾ ਉਹਦੇ ਵਿੱਚੋਂ ਦੁੱਧ ਦੀ ਇੱਕ ਵੀ ਤੁਪਕਾ ਜਿਹੜਾ ਦੁੱਧ ਦਾ ਨਾ ਡੁੱਲਿਆ। ਅਤੇ ਗੁਰੂ ਜੀ ਦਾ ਇਹ ਚਮਤਕਾਰ ਦੇਖ ਕੇ ਨੂਰਾ ਬਹੁਤ ਖੁਸ਼ ਹੋਇਆ ਅਤੇ ਸਾਰੀ ਵਾਰਤਾ ਉਹਨੇ ਆ ਕੇ ਨਵਾਬ ਰਾਏ ਕੱਲੇ ਨੂੰ ਦੱਸੀ ਅਤੇ ਰਾਏ ਕੱਲਾ ਅਤੇ ਸੰਗਤਾਂ ਫਿਰ ਇਸ ਤੋਂ ਬਾਅਦ ਗੁਰੂ ਜੀ ਦੇ ਦਰਸ਼ਨ ਕਰਨ ਆਈਆਂ। ਇਹ ਸਿੱਖ ਇਤਿਹਾਸ ਆ ਇਸ ਗੁਰਦੁਆਰਾ ਸਾਹਿਬ ਦਾ। ਅਤੇ ਜਿਹੜੀ ਉਹ ਝੋਟੀ ਸੀਗੀ
उस दा भी एक जिहड़ा बाहर तुहानू देखण नू मिलूगा एक तस्वीर एक जिहड़ी इमेज इन्हां ने बाहर गुरुद्वारा साहिब दे बाहर स्थापित कीती हुई है उह तुहानू आपां जांदे हुए दिखावांगे। ते उस तों बाद ये जिहड़े तुसीं देखदे हो छोटियां छोटियां किल्लियां ये लोकां दी शरधा हैगी कि जिहड़े भी इत्थे ये जिहड़ियां किल्लियां ने उह सुख के जांदे ने ये पशुआं दे लई ही जिहड़ी अपनी मनोकामना पूरी करन दे लई लोक सुखदे ने। हुण आपां जिथे जा रहे हां इत्थे हैगी आ टाली स्थापता जिस दे नाम ते नाम पिया गुरद्वारा टालियाणा साहिब। ते उस टाली दे हेठां गुरु जी ने आके आराम कीता सी श्री गुरु गोबिंद सिंह जी ने दशम पातशाह ने ते ओ टाली दे भी आपां अज तुहानूं दर्शन करावांगे। एंटर करन दे दौरान ही सामने केसरी रुमालियां दे विच लिपटी हुई वह पवित्र टाली तुहानूं देखण दे विच नज़र आउंदी है। इस टाली दे हेठां दशम पिता श्री गुरु गोबिंद सिंह जी ने आराम कीता सी। इस गुरुद्वारा साहब दे विच इस टाली नूं बहुत ही चंगे तरीके नाल पवित्रता दे नाल सांभ संभाल के रख्या होया है। टाली दे हेठां आराम कीता सी जदों 1705 दे विच इत्थे आलमगीर तों हुंदे होए इत्थे पहुंचे सीगे ते इहदे नाल ही एक निशान साहिब स्थापित कीता होया ते इस दे मगर ही तुसीं देख सकदे हो दीवान हाल जिथे के कीर्तन कीता जांदा गा। पार्क के नाल ही खब्बे हथ लंगर घर बनया होया जिथों कोई भी बंदा बिना किसी भेदभाव के लंगर छक सकता ते शरदा नाल गुरु घर के लंगर का आनंद माण सकता। मतलब इहदा सिख इतिहास तां जिवें आपां नूं पता वी गुरु गोबिंद सिंह जी आए सी उरे है ना ते उहनां ने की कीता सी वी जिहड़ी औसर झोटी आ है ना उह चोण लई किहा सी जिहड़ा हांजी ਗੰਗਾ ਸਾਗਰ ਸੀ ਜੀ 287 ਸ਼ੇਖ ਸੀ ਜਿਹਦੇ ਚ ਵੀ ਹੁਣ ਉਹ ਕਿੱਥੇ ਹੈਗਾ ਸਥਾਪਿਤ ਉਹ ਬਾਹਰ ਮੰਗਦਾ ਸੀ ਇਹ ਨੂਰਵਾਜੀ ਦਾ ਨਾ ਪਰਿਵਾਰ ਜਿਹੜਾ ਅੱਛਾ ਜੀ ਤੇ ਉਹਨਾਂ ਦੇ ਪਰਿਵਾਰ ਚ ਉਹਨਾਂ ਨੂੰ ਸਮਾਨ ਮਤਲਬ ਆਪਣੇ ਦੇਸ਼ ਚ ਨਹੀਂ ਹੈਗਾ ਹੁਣ ਉਹ ਆਪਣੇ ਦੇਸ਼ ਚ ਨਹੀਂ ਹੈਗਾ ਅੱਛਾ ਮਤਲਬ ਹੈ ਤਾਂ ਆਪਣੀ ਜਿਹੜੀ ਇਤਿਹਾਸਕ ਪੂੰਜੀ ਆ ਉਹ ਜੇ ਆਪਾਂ ਦੇਖਿਆ ਜਾਵੇ ਤਾਂ ਹਾਂ ਹਾਂ ਅੱਛਾ ਠੀਕ ਹੈ ਜੀ ਬਹੁਤ ਬਹੁਤ ਸ਼ੁਕਰੀਆ ਬਾਬਾ ਜੀ ਤੇ ਇਹ ਜਿਹੜਾ ਸੀ ਹੁਣ ਲੰਗਰ ਇੱਥੋਂ ਛਕ ਲਿਆ ਲੰਗਰ ਹਾਲ ਦੇ ਵਿੱਚੋਂ ਬਾਹਰ ਪਾਰਕ ਦੇ ਵਿੱਚ ਇਸ ਗੰਗਾ ਸਾਗਰ ਨੂੰ ਬਿਰਾਜਮਾਨ ਕੀਤਾ ਗਿਆ ਇਹ ਗੰਗਾ ਸਾਗਰ ਨਹੀਂ ਆ ਪਰ ਗੰਗਾ ਸਾਗਰ ਦੇ ਵਾਂਗ ਦਿਖਣ ਵਾਲਾ ਹੀ ਹੂ ਬਹੂ ਉਸ ਦੀ ਕਾਪੀ ਨੂੰ ਇੱਥੇ ਬਿਰਾਜਮਾਨ ਕੀਤਾ ਗਿਆ ਤਾਂ ਕਿ ਜੋ ਵੀ ਸੰਗਤ ਬਾਹਰੋਂ ਆਉਂਦੀ ਆ ਉਹ ਦੇਖ ਸਕੇ ਅਤੇ ਆਪਣਾ ਜੋ ਗੰਗਾ ਸਾਗਰ ਸੀ ਆਪਣੀ ਇਤਿਹਾਸਿਕ ਪੂੰਜੀ ਉਹ ਹੁਣ ਬਾਹਰਲੇ ਮੁਲਕਾਂ ਦੇ ਵਿੱਚ ਸ਼ਾਇਦ ਹੈ ਅਤੇ ਇਸ ਗੁਰੂ ਘਰ ਦੀ ਇਹਨਾਂ ਸਾਰੀਆਂ ਪਵਿੱਤਰ ਚੀਜ਼ਾਂ ਦੇ ਨਾਲ ਸਾਡੀ ਪੁਰਾਣੀ ਹਿਸਟਰੀ ਜੁੜੀ ਹੋਈ ਹੈ ਜਿਹਦੇ ਬਾਰੇ ਸਾਨੂੰ ਪਤਾ ਹੋਣਾ ਬਹੁਤ ਜ਼ਰੂਰੀ ਹੈ। ਹਾਂਜੀ ਇਹ ਜਿਹੜਾ ਹੈਗਾ ਇੱਥੋਂ ਦਾ ਇਤਿਹਾਸ ਜਿਹੜਾ ਗੁਰਦੁਆਰਾ ਸਾਹਿਬ ਦਾ ਇਹ ਆ ਕਿ ਇਤਿਹਾਸ ਜੜ ਪੁੱਟੀ ਸਥਾਨ ਜਿਵੇਂ ਕਿ ਇਹ ਤਸਵੀਰ ਤੁਸੀਂ ਦੇਖ ਸਕਦੇ ਹੋ ਦਸ਼ਮ ਪਾਤਸ਼ਾਹ ਨੇ ਆਪਣੇ ਤੀਰ ਦੀ ਨੋਕ ਨਾਲ ਜਿਹੜਾ ਇੱਕ ਘਾਹ ਯਾਨੀ ਕਿ ਦੁੱਬ ਪੱਟਿਆ ਅਤੇ ਇਹ ਕਿਹਾ ਸੀ ਕਿ ਮੁਗਲ ਸਮਰਾਜ ਦੀ ਜੜ ਪੁੱਟੀ ਗਈ ਅਤੇ ਇਸ ਪਿੱਛੇ ਜਿਹੜਾ ਇਤਿਹਾਸ ਆ ਉਹ ਇਹ ਹੈ ਕਿ ਜਦੋਂ ਗੁਰੂ ਗੋਬਿੰਦ ਸਿੰਘ ਜੀ ਇੱਥੇ ਆਏ ਸੀ 1705 ਈਸਵੀ ਨੂੰ ਤਾਂ ਇੱਥੋਂ ਦਾ ਜਿਹੜਾ ਨਵਾਬ ਸੀ ਰਾਏ ਕੱਲੇ ਤਾਂ ਗੁਰੂ ਸਾਹਿਬ ਨੇ ਉਹਨਾਂ ਨੂੰ ਕਿਹਾ ਕਿ ਮੈਨੂੰ ਕੋਈ ਘੋੜੀ ਦਿਓ ਤਾਂ ਕਿ ਉਹ ਸਰਹੰਦ ਤੋਂ ਮਾਤਾ ਗੁਜਰੀ ਅਤੇ ਛੋਟੇ ਸਾਹਿਬਜ਼ਾਦਿਆਂ ਦੀ ਖਬਰ ਲੈ ਸਕਣ ਤਾਂ ਉਸ ਵਕਤ ਜਿਹੜਾ ਰਾਜਾ ਸੀ ਰਾਏ ਕੱਲ ਉਸਨੇ ਆਪਣੇ ਚਰਵਾਹੇ ਨੂਰੇ ਨੂੰ ਮਾਤਾ ਗੁਜਰੀ ਅਤੇ ਛੋਟੇ ਸਾਹਿਬਜ਼ਾਦਿਆਂ ਦੀ ਖਬਰ ਲੈਣ ਲਈ ਭੇਜ ਦਿੱਤਾ ਕਿਉਂਕਿ ਜਿਹੜਾ ਨੂਰਾ ਸੀ ਉਸਦੀ ਭੈਣ ਖੁਦ ਉਹ ਸਰਹੰਦ ਵਿਖੇ ਵਿਆਹੀ ਹੋਈ ਸੀ ਅਤੇ ਨੂਰਾ ਹੁਕਮ ਮੰਨ ਕੇ ਚਲਿਆ ਗਿਆ ਅਤੇ ਜਦੋਂ ਉੱਥੇ ਜਾ ਕੇ ਨੂਰੇ ਨੂੰ ਪਤਾ ਲੱਗਿਆ ਕਿ ਮਾਤਾ ਗੁਜਰੀ ਜੀ ਅਤੇ ਛੋਟੇ ਸਾਹਿਬਜ਼ਾਦੇ ਸ਼ਹੀਦ ਹੋ ਚੁੱਕੇ ਨੇ ਅਤੇ ਉਸਨੇ ਆ ਕੇ ਸਾਰੀ ਬਿਥਿਆ ਗੁਰੂ ਗੋਬਿੰਦ ਸਿੰਘ ਜੀ ਨੂੰ ਦੱਸ ਦਿੱਤੀ ਅਤੇ ਇਹ ਵੀ ਦੱਸਿਆ ਕਿ ਜਿਹੜੇ ਛੋਟੇ ਸਾਹਿਬਜ਼ਾਦੇ ਸਨ ਉਹਨਾਂ ਨੇ ਇਸਲਾਮ ਕਬੂਲ ਨਹੀਂ ਕੀਤਾ ਅਤੇ ਇਹ ਸਾਰੀ ਖਬਰ ਸੁਣ ਕੇ ਗੁਰੂ ਗੋਬਿੰਦ ਸਿੰਘ ਜੀ ਨੇ ਇਸ ਜਗ੍ਹਾ 'ਤੇ ਜਿਹੜੀ ਰਾਏਕੋਟ ਦੀ ਧਰਤੀ ਆ ਆਪਣੇ ਤੀਰ ਦੇ ਨਾਲ ਦੁੱਬ ਪੱਟੀ ਅਤੇ ਇਹ ਕਿਹਾ ਕਿ ਅੱਜ ਮੁਗਲ ਸਮਰਾਜ ਦੀ ਜਿਹੜੀ ਜੜ ਪੁੱਟੀ ਗਈ ਹੈ ਤਾਂ ਉਸ ਤੋਂ ਬਾਅਦ ਉਹਨਾਂ ਨੇ ਜੋ ਰਾਜਾ ਸੀ ਇੱਥੋਂ ਦਾ ਨਵਾਬ ਸੀ ਰਾਏ ਕੱਲੇ ਉਹਦੀ ਸੇਵਾ ਤੋਂ ਬਹੁਤ ਖੁਸ਼ ਹੋਏ ਅਤੇ ਉਸ ਨੂੰ ਇੱਕ ਤਲਵਾਰ ਇੱਕ ਖੰਡਾ ਅਤੇ 288 ਸ਼ੇਕਾਂ ਵਾਲਾ ਰੇਹਲ ਜਿਹਨੂੰ ਕਿ ਅਸੀਂ ਗੰਗਾ ਸਾਗਰ ਕਹਿੰਦੇ ਉਹ ਬਖਸ਼ਿਸ਼ ਕਰਦੇ ਹੋਏ ਕਿਹਾ ਸੀ ਕਿ ਜਿੰਨਾ ਚਿਰ ਇਹ ਵਸਤਾਂ ਦੀ ਤੁਸੀਂ ਸੰਭਾਲ ਕਰਦੇ ਰਹੋਗੇ ਉਨਾ ਚਿਰ ਤੁਹਾਡੇ ਰਾਜ 'ਤੇ ਕੋਈ ਆਂਚ ਨਹੀਂ ਆਊਗੀ ਮਤਲਬ ਇਹ ਗੁਰੂ ਸਾਹਿਬ ਦੇ ਜਿਹੜੇ ਬਚਨ ਸੀਗੇ ਅਤੇ ਇਹ ਇਤਿਹਾਸ ਜਿਹੜਾ
ਸਾਡੇ ਲਈ ਬਹੁਤ ਅਨਮੋਲ ਖਜ਼ਾਨਾ ਗਾ ਜਿਹਨੂੰ ਕਿ ਸਾਨੂੰ ਹਮੇਸ਼ਾ ਲਈ ਆਪਦੇ ਦਿਲ 'ਚ ਵਸਾ ਕੇ ਰੱਖਣਾ ਚਾਹੀਦਾ। ਇਹ ਉਸ ਅਸਥਾਨ ਹੈ ਜਿੱਥੇ ਗੁਰੂ ਸਾਹਿਬ ਨੇ ਮੁਗਲ ਰਾਜ ਦੀ ਜੜ ਪੱਟੀ ਸੀ। ਇਸ ਅਸਥਾਨ 'ਤੇ ਬੈਠ ਕੇ ਗੁਰੂ ਸਾਹਿਬ ਨੇ ਆਪਣੇ ਤੀਰ ਦੀ ਨੋਕ ਨਾਲ, ਜਿਹੜਾ ਇਹ ਅਸਥਾਨ ਤੁਸੀਂ ਦੇਖ ਸਕਦੇ ਹੋ, ਇਹ ਆਪਣੇ ਸਿੱਖ ਇਤਿਹਾਸ ਦੇ ਵਿੱਚ ਬਹੁਤ ਹੀ ਮਹੱਤਵਪੂਰਨ ਜਗ੍ਹਾ ਰੱਖਦਾ। ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਨੇ ਰਾਏ ਕੱਲੇ ਦੇ ਕੋਲ ਬੈਠ ਕੇ ਮੁਗਲ ਰਾਜ ਦੀ ਜੜ ਪੱਟੀ ਸੀ। ਇਹ ਉਹ ਅਸਥਾਨ ਹੈ, ਪਵਿੱਤਰ ਅਸਥਾਨ ਦੇ ਤੁਸੀਂ ਦਰਸ਼ਨ ਕਰ ਸਕਦੇ ਹੋ। ਕੁੜੀਆਂ ਜਿੱਥੇ ਵੀ ਕੋਈ ਚੀਜ਼ ਦੇਖਦੀਆਂ ਖਰੀਦਣੀ ਸ਼ੁਰੂ ਕਰ ਦਿੰਦੀਆਂ ਨੇ, ਅਤੇ ਇੱਥੇ ਤੁਸੀਂ ਬਾਹਰੋਂ ਗੁਰਦੁਆਰਾ ਸਾਹਿਬ ਦੇ ਬਾਹਰ ਤੋਂ ਜਿਹੜੀ ਵੀ ਤੁਹਾਨੂੰ ਚੀਜ਼ ਪਸੰਦ ਆ ਉਹ ਲੈ ਸਕਦੇ ਹੋਗੇ। ਅਤੇ ਇਸ ਪਵਿੱਤਰ ਅਸਥਾਨ ਦੇ ਦਰਸ਼ਨ ਕਰਨ ਤੋਂ ਬਾਅਦ ਅਸੀਂ ਘਰ ਵੱਲ ਨੂੰ ਵਾਪਸੀ ਕੀਤੀ। ਜਦੋਂ ਵੀ ਕਦੇ ਤੁਸੀਂ ਲੁਧਿਆਣਾ ਵੱਲ ਜਾਂਦੇ ਹੋ ਜਾਂ ਰਾਏਕਟ ਵੱਲ ਜਾਂਦੇ ਹੋ ਤਾਂ ਜ਼ਰੂਰ ਇਸ ਪਵਿੱਤਰ ਗੁਰਦੁਆਰਾ ਸਾਹਿਬ ਦੇ ਦਰਸ਼ਨ ਜ਼ਰੂਰ ਕਰੋ, ਕਿਉਂਕਿ ਸਾਨੂੰ ਪਤਾ ਹੋਣਾ ਚਾਹੀਦਾ ਕਿ ਸਾਡੇ ਸਿੱਖ ਇਤਿਹਾਸ ਦੇ ਵਿੱਚ ਜੋ ਜੋ ਵੀ ਘਟਨਾਵਾਂ ਵਾਪਰੀਆਂ, ਤਾਂ ਕਿ ਅਸੀਂ ਆਉਣ ਵਾਲੀ ਪੀੜ੍ਹੀ ਨੂੰ ਵੀ ਜਾਗਰੂਕ ਕਰ ਸਕੀਏ। ਸ਼ਾਇਦ ਅਸੀਂ ਕਿਤੇ ਨਾ ਕਿਤੇ ਭੁੱਲ ਚੁੱਕੇ ਹਾਂ ਇਹ ਸਾਰੀਆਂ ਚੀਜ਼ਾਂ, ਜਾਂ ਸਾਨੂੰ ਬਹੁਤ ਬੋਰਿੰਗ ਲੱਗਦੀਆਂ ਨੇ ਇਹ ਚੀਜ਼ਾਂ, ਇਹ ਗੱਲਾਂ ਸੁਣਨੇ ਹਾਂ ਦੇਖਣਾ। ਪਰ ਜਦੋਂ ਅਸੀਂ ਇੱਥੇ ਜਾਂਦੇ ਹਾਂ, ਖੁਦ ਦੇਖਦੇ ਹਾਂ, ਇਤਿਹਾਸ ਬਾਰੇ ਪੜ੍ਹਦੇ ਹਾਂ, ਤਾਂ ਯਕੀਨ ਮੰਨਿਓ ਤੁਹਾਨੂੰ ਅਲੱਗ ਹੀ ਤਰ੍ਹਾਂ ਦੀ ਆਨੰਦ ਦੀ ਪ੍ਰਾਪਤੀ ਹੁੰਦੀ ਹੈ। ਮੈਂ ਸੂਰਦੁਆਰਾ ਸਾਹਿਬ ਬਹੁਤ ਵਾਰ ਗਈ ਸੀ, ਪਰ ਜੋ ਹੁਣ ਜਾ ਕੇ ਆਨੰਦ ਮਿਲਿਆ ਉਹ ਲਾਜਵਾਬ ਸੀ।